18 ਸਾਲਾ ਨੌਜਵਾਨ ਦੀ ਰੇਲਵੇ ਟਰੈਕ ਕੋਲ ਮਿਲੀ ਲਾਸ਼। ਸੂਚਨਾ ਮਿਲਣ ਤੇ ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਸਰੀਰ ਤੇ ਮਿਲੇ ਸੱਟ ਦੇ ਕਈ ਨਿਸ਼ਾਨ। ਦੱਸਦੇ ਕਿ ਮੰਦਭਾਗੀ ਖਬਰ ਆਈ ਹੈ ਜਿੱਥੇ ਇੱਕ ਪਰਿਵਾਰ ਦੇ 18 ਸਾਲਾ ਨੌਜਵਾਨ ਦੀ ਰੇਲਵੇ ਟਰੈਕ ਦੇ ਕੋਲ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਸਦੇ ਸਰੀਰ ਤੇ ਸੱਟਾਂ ਦੇ ਕਾਫੀ ਨਿਸ਼ਾਨ ਵੇਖਣ ਨੂੰ ਮਿਲੇ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦਾ ਨਾਮ ਅੰਕੁਰ ਦੱਸਿਆ ਜਾ ਰਿਹਾ ਹੈ ਅਤੇ ਇਸ ਦੀ ਲਾਸ਼ ਮਿਲਣ ਤੋਂ ਬਾਅਦ ਸੂਚਨਾ ਪੁਲਿਸ ਨੂੰ ਮਿਲਦੀ ਹੈ ਤੇ ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਦੱਸਦੇ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਜਾਣਕਾਰੀ ਅਨੁਸਾਰ ਗੰਦੇ ਨਾਲੇ ਕੋਲ ਇਸ 18 ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਤੇ ਜਦ ਮੌਕੇ ਤੇ ਪਰਿਵਾਰ ਪਹੁੰਚਦਾ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਹ ਜਾਣਕਾਰੀ ਸਵੇਰੇ 9 ਵਜੇ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉਸ ਨੌਜਵਾਨ ਦੇ ਸਰੀਰ ਤੇ ਕਾਫੀ ਸੱਟਾਂ ਦੇ ਨਿਸ਼ਾਨ ਮਿਲਦੇ ਨੇ, ਪਰ ਹਾਲੇ ਤੱਕ ਇਸ ਨੌਜਵਾਨ ਦੀ ਮੌਤ ਕਿਵੇਂ ਹੋਈ, ਕਿੰਨਾ ਕਾਰਨਾਂ ਕਰਕੇ ਹੋਈ ਇਸ ਦਾ ਪਤਾ ਨਹੀਂ ਲੱਗ ਰਿਹਾ। ਪੁਲਿਸ ਇਸ ਸੰਬੰਧੀ ਜਾਂਚ ਕਰ ਰਹੀ ਹੈ। ਜਿਸ ਕੀ ਜੇ ਲੜਕੀ ਦੀ ਡੈਥ ਹੋਈ ਹੈ, ਕਿਆ ਸੀ ਹੋਈ ਹੈ, ਕਿਆ ਪਤਾ ਆਪਕੋ ਕੁਛ ਪਤਾ? ਕੁਛ ਨਹੀਂ, ਹਮ ਤੋ ਕਾਮ ਸੇ ਆਏ ਥੇ, ਅਭੀ ਸੇ ਕਾਮ ਪੇ ਚਲੇ ਗਏ। ਕਿਆ ਨਾਮ ਕਿਆ ਹੈ ਇਸਕਾ, ਜਿਸ ਕੀ ਮੌਤ ਹੋਈ? ਨਾਮ ਅੰਕੁਲ ਹੈ। ਕਾਮ ਪਰ ਰਹਤਾ ਥਾ ਜੇ? ਇਹ ਆਪਣੇ 32 ਕਿਲ ਦਾਖ ਨੇ। ਤੇ ਆਪਣਾ ਜੇ ਇਸਕਾ ਸ਼ਾਦੀ ਹੁਆ ਹੈ? ਸ਼ਾਦੀ ਨਹੀਂ, ਅਭੀ 16-17 ਸਾਲ ਕਾ ਹੈ, ਸ਼ਾਦੀ ਅਭੀ ਕਾਮ ਹੁਆ। ਜੇ ਪੜਤਾ ਥਾ ਜਾਂ ਕਿਆ ਕਰਤਾ ਥਾ? ਪੜਤਾ ਥਾ, ਪੜਾਈ ਪਰ ਇਸਨੇ ਛੋੜ ਦਿਆ। ਦੋ ਤੋ ਸਾਥ ਨੂੰ ਕੋਈ ਲੜਾਈ ਝਗੜਾ ਥਾ ਕਿਸੀ ਕੇ ਸਾਥ? ਲੜਾਈ ਝਗੜਾ ਕਿਸੀ ਨੇ ਨਹੀਂ ਥਾ, ਪਰ ਲੜਕੇ ਆਤੇ ਥੇ ਇਸਕੇ ਸਾਥ ਜਾਤੇ ਆਤੇ ਥੇ, ਆਪਣਾ ਘੁੰਮਤਾ ਥਾ, ਇਸਕੇ ਡੈਡੀ ਮੰਮੀ ਕਾਮ ਪੇ ਜਾਤਾ ਥਾ, ਦੋਨੋਂ ਕਾਮ ਕਰਤੇ। ਮਾਮਲਾ ਇੱਕ ਨਾ 18-19 ਸਾਲ ਦਾ ਇੱਕ ਲੜਕਾ ਆਇਆ ਅੰਕੁਰ ਜੀ, ਅੰਕੁਲ, ਤੇ ਉਹਦੀ ਡੈਡ ਬੋਡੀ ਮਿਲੀ ਆ, ਉਹ ਇਨਵੈਸਟੀਗੇਟ ਕਰ ਰਹੇ ਆ ਹੁਣ। ਪਰਿਵਾਰ ਵਾਲਿਆਂ ਦਾ ਕੋਈ ਕੋਈ ਦੱਸਿਆ ਉਹਨਾਂ ਵੱਲੋਂ? ਤੇ ਸਰ ਕਿੰਨੀ ਉਮਰ ਕਿੰਨੀ ਇਹਦੀ ਲੱਗ ਰਹੀ ਹੈ?